ਹਾਲੇ ਨਵੇਂ ਬਾਈਕ ਦਾ ਚਾਵੀ ਨਹੀਂ ਉਤਰਿਆ ਸੀ ਕਿ ਅੱਜ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ। ਨਵਾਂ ਮੋਟਰਸਾਈਕਲ ਲੈਣ ਤੋਂ ਬਾਅਦ ਮੱਥਾ ਟੇਕਣ ਗਿਆ, ਵਾਪਸ ਪਰਤਦੇ ਸਮੇਂ ਦਰਦਨਾਕ ਭਾਣਾ ਵਾਪਰ ਗਿਆ। ਨੌਜਵਾਨ ਦੇ ਉੱਪਰੋਂ ਟਰੱਕ ਲੰਘ ਗਿਆ, ਮੌਕੇ ਤੇ ਹੀ ਇਸ ਦੀ ਮੌਤ ਹੋ ਗਈ। ਦੱਸ ਦਈਏ ਕਿ ਸੋਹਣਾ ਘਾਟੀ ਦੇ ਵਿੱਚ ਇਹ ਦਰਦਨਾਕ ਹਾਦਸਾ ਹੋਇਆ। ਇਹ ਨੌਜਵਾਨ ਨਵਾਂ ਬਾਈਕ ਲੈ ਕੇ ਮੱਥਾ ਟੇਕਣ ਗਿਆ ਸੀ। ਪੂਜਾ ਕਰਨ ਤੋਂ ਬਾਅਦ ਜਦੋਂ ਆਪਣੇ ਘਰ ਵਾਪਸ ਜਾਣ ਲੱਗਿਆ ਤਾਂ ਰਸਤੇ ਦੇ ਵਿੱਚ ਬਾਈਕ ਦਾ ਹੈਂਡਲ ਟੈਂਪੂ ਦੇ ਨਾਲ ਟਕਰਾ ਗਿਆ ਔਰ ਇਹ ਮੁੱਦੇ ਮੂੰਹ ਸੜਕ ਤੇ ਡਿੱਗ ਪਿਆ। ਇੰਨੇ ਨੂੰ ਪਿੱਛੇ ਤੋਂ ਆ ਰਿਹਾ ਟਰੱਕ ਇਸ ਦੇ ਉੱਪਰੋਂ ਦੀ ਲੰਘ ਗਿਆ। ਮੌਕੇ ਤੇ ਹੀ ਇਸ ਨੌਜਵਾਨ ਦੀ ਮੌਤ ਹੋ ਗਈ। ਧਾਹਾਂ ਮਾਰ ਮਾਰ ਕੇ ਸਾਰਾ ਪਰਿਵਾਰ ਰੋ ਰਿਹਾ। ਨਵਾਂ ਸਪਲੈਂਡਰ ਮੋਟਰਸਾਈਕਲ ਇਸਨੇ ਖਰੀਦਿਆ ਸੀ। ਬਾਈਕ ਦਾ ਹੈਂਡਲ ਇੱਕ ਟੈਂਪੂ ਨਾਲ ਟਕਰਾਇਆ ਜਿਸ ਦੌਰਾਨ ਉਹ ਸੜਕ ਤੇ ਡਿੱਗ ਪਿਆ। ਪਿੱਛੇ ਆ ਰਹੇ ਟਰੱਕ ਨੇ ਇਸ ਨੂੰ ਦਰੜ ਦਿੱਤਾ। ਮਾਮਲੇ ਦੀ ਜਾਂਚ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਟਰੱਕ ਚਾਲਕ ਨੂੰ ਗ੍ਰਿਫਤਾਰ ਕਰ ਲਿਆ ਔਰ ਟਰੱਕ ਕਬਜ਼ੇ ਦੇ ਵਿੱਚ ਲਿਆ ਗਿਆ। ਇਹ ਨੌਜਵਾਨ ਪਿਕਅਪ ਚਲਾਉਣ ਦਾ ਕੰਮ ਕਰਦਾ ਸੀ ਜਿਸ ਨੇ ਨਵਾਂ ਮੋਟਰਸਾਈਕਲ ਲਿਆ ਔਰ ਪੂਜਾ ਤੋਂ ਬਾਅਦ ਆਪਣੇ ਘਰ ਲਿਜਾ ਰਿਹਾ ਸੀ। ਰਸਤੇ ਦੇ ਵਿੱਚ ਦਰਦਨਾਕ ਹਾਦਸਾ ਹੋਇਆ ਔਰ ਇਸ ਨੌਜਵਾਨ ਦੀ ਮੌਤ ਹੋ ਗਈ। ਇਸਨੇ ਕੱਲ੍ਹ ਨਈ ਬਾਈਕ ਲੀ ਥੀ। ਇਹ ਬਾਈਕ ਲੈ ਕੇ ਆਪਣੀ ਸਿਸਟਰ ਕੇ ਵਹਾਂ ਗਿਆ ਥਾ ਪੁਜਵਾਨੇ ਕੇ ਲੀਏ। ਜੈਸੇ ਹੀ ਸ਼ਾਮ ਕੋ ਵਾਪਸੀ ਆਇਆ ਰਾਸਤੇ ਮੇਂ ਸੋਨਾ ਕੇ ਪਾਸ ਘਾਟੀ ਕੇ ਪਾਸ ਵਹਾਂ ਇਸਕਾ ਐਕਸੀਡੈਂਟ ਹੋ ਗਿਆ ਟਰੱਕ। ਜੀ ਕੌਣ ਹੈ, ਕਿਤਨੇ ਸਾਲ ਕੀ ਉਮਰ ਹੋ, ਕਿਆ ਕੰਮ ਕਰਦੇ ਥੇ? ਭੂਪਿੰਦਰ ਨਾਮ ਹੈ ਔਰ ਕਿਆ ਨਾਮ ਮਜ਼ਦੂਰੀ ਕਰਤਾ ਥਾ ਔਰ 22 ਸਾਲ ਉਮਰ ਹੈ। ਤੋ ਇਸਮੇਂ ਐਕਸੀਡੈਂਟ ਕਿਸ ਸੇ ਹੁਆ? ਐਕਸੀਡੈਂਟ ਯੇ ਹੁਆ ਥਾ ਕੈਨ ਟਰੱਕ ਸੇ। ਤੇ ਪਕੜਾ ਟਰੱਕ? ਹਾਂ, ਟਰੱਕ ਪਕੜਾ ਗਿਆ ਹੈ ਔਰ ਡਰਾਈਵਰ ਵੀ। ਤੋ ਇਸਮੇਂ ਪੁਲਿਸ ਨੇ ਕਾਰਵਾਈ ਕਰ ਦੀ ਹੈ? ਹਾਂ, ਪੁਲਿਸ ਨੇ ਕਾਰਵਾਈ ਕਰ ਦੀ ਹੈ। ਹਾਲੇ ਨਵੇਂ ਬਾਈਕ ਦਾ ਚਾਵੀ ਨਹੀਂ ਉਤਰਿਆ ਸੀ ਕਿ ਅੱਜ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ। ਨਵਾਂ ਮੋਟਰਸਾਈਕਲ ਲੈਣ ਤੋਂ ਬਾਅਦ ਮੱਥਾ ਟੇਕਣ ਗਿਆ, ਵਾਪਸ ਪਰਤਦੇ ਸਮੇਂ ਦਰਦਨਾਕ ਭਾਣਾ ਵਾਪਰ ਗਿਆ। ਨੌਜਵਾਨ ਦੇ ਉੱਪਰੋਂ ਟਰੱਕ ਲੰਘ ਗਿਆ, ਮੌਕੇ ਤੇ ਹੀ ਇਸ ਦੀ ਮੌਤ ਹੋ ਗਈ। ਦੱਸ ਦਈਏ ਕਿ ਸੋਹਣਾ ਘਾਟੀ ਦੇ ਵਿੱਚ ਇਹ ਦਰਦਨਾਕ ਹਾਦਸਾ ਹੋਇਆ। ਇਹ ਨੌਜਵਾਨ ਨਵਾਂ ਬਾਈਕ ਲੈ ਕੇ ਮੱਥਾ ਟੇਕਣ ਗਿਆ ਸੀ। ਪੂਜਾ ਕਰਨ ਤੋਂ ਬਾਅਦ ਜਦੋਂ ਆਪਣੇ ਘਰ ਵਾਪਸ ਜਾਣ ਲੱਗਿਆ ਤਾਂ ਰਸਤੇ ਦੇ ਵਿੱਚ ਬਾਈਕ ਦਾ ਹੈਂਡਲ ਟੈਂਪੂ ਦੇ ਨਾਲ ਟਕਰਾ ਗਿਆ ਔਰ ਇਹ ਮੁੱਦੇ ਮੂੰਹ ਸੜਕ ਤੇ ਡਿੱਗ ਪਿਆ। ਇੰਨੇ ਨੂੰ ਪਿੱਛੇ ਤੋਂ ਆ ਰਿਹਾ ਟਰੱਕ ਇਸ ਦੇ ਉੱਪਰੋਂ ਦੀ ਲੰਘ ਗਿਆ। ਮੌਕੇ ਤੇ ਹੀ ਇਸ ਨੌਜਵਾਨ ਦੀ ਮੌਤ ਹੋ ਗਈ। ਧਾਹਾਂ ਮਾਰ ਮਾਰ ਕੇ ਸਾਰਾ ਪਰਿਵਾਰ ਰੋ ਰਿਹਾ। ਨਵਾਂ ਸਪਲੈਂਡਰ ਮੋਟਰਸਾਈਕਲ ਇਸਨੇ ਖਰੀਦਿਆ ਸੀ। ਬਾਈਕ ਦਾ ਹੈਂਡਲ ਇੱਕ ਟੈਂਪੂ ਨਾਲ ਟਕਰਾਇਆ ਜਿਸ ਦੌਰਾਨ ਉਹ ਸੜਕ ਤੇ ਡਿੱਗ ਪਿਆ। ਪਿੱਛੇ ਆ ਰਹੇ ਟਰੱਕ ਨੇ ਇਸ ਨੂੰ ਦਰੜ ਦਿੱਤਾ। ਮਾਮਲੇ ਦੀ ਜਾਂਚ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਟਰੱਕ ਚਾਲਕ ਨੂੰ ਗ੍ਰਿਫਤਾਰ ਕਰ ਲਿਆ ਔਰ ਟਰੱਕ ਕਬਜ਼ੇ ਦੇ ਵਿੱਚ ਲਿਆ ਗਿਆ। ਇਹ ਨੌਜਵਾਨ ਪਿਕਅਪ ਚਲਾਉਣ ਦਾ ਕੰਮ ਕਰਦਾ ਸੀ ਜਿਸ ਨੇ ਨਵਾਂ ਮੋਟਰਸਾਈਕਲ ਲਿਆ ਔਰ ਪੂਜਾ ਤੋਂ ਬਾਅਦ ਆਪਣੇ ਘਰ ਲਿਜਾ ਰਿਹਾ ਸੀ। ਰਸਤੇ ਦੇ ਵਿੱਚ ਦਰਦਨਾਕ ਹਾਦਸਾ ਹੋਇਆ ਔਰ ਇਸ ਨੌਜਵਾਨ ਦੀ ਮੌਤ ਹੋ ਗਈ। ਇਸਨੇ ਕੱਲ੍ਹ ਨਈ ਬਾਈਕ ਲੀ ਥੀ। ਇਹ ਬਾਈਕ ਲੈ ਕੇ ਆਪਣੀ ਸਿਸਟਰ ਕੇ ਵਹਾਂ ਗਿਆ ਥਾ ਪੁਜਵਾਨੇ ਕੇ ਲੀਏ। ਜੈਸੇ ਹੀ ਸ਼ਾਮ ਕੋ ਵਾਪਸੀ ਆਇਆ ਰਾਸਤੇ ਮੇਂ ਸੋਨਾ ਕੇ ਪਾਸ ਘਾਟੀ ਕੇ ਪਾਸ ਵਹਾਂ ਇਸਕਾ ਐਕਸੀਡੈਂਟ ਹੋ ਗਿਆ ਟਰੱਕ। ਜੀ ਕੌਣ ਹੈ, ਕਿਤਨੇ ਸਾਲ ਕੀ ਉਮਰ ਹੋ, ਕਿਆ ਕੰਮ ਕਰਦੇ ਥੇ? ਭੂਪਿੰਦਰ ਨਾਮ ਹੈ ਔਰ ਕਿਆ ਨਾਮ ਮਜ਼ਦੂਰੀ ਕਰਤਾ ਥਾ ਔਰ 22 ਸਾਲ ਉਮਰ ਹੈ। ਤੋ ਇਸਮੇਂ ਐਕਸੀਡੈਂਟ ਕਿਸ ਸੇ ਹੁਆ? ਐਕਸੀਡੈਂਟ ਯੇ ਹੁਆ ਥਾ ਕੈਨ ਟਰੱਕ ਸੇ। ਤੇ ਪਕੜਾ ਟਰੱਕ? ਹਾਂ, ਟਰੱਕ ਪਕੜਾ ਗਿਆ ਹੈ ਔਰ ਡਰਾਈਵਰ ਵੀ। ਤੋ ਇਸਮੇਂ ਪੁਲਿਸ ਨੇ ਕਾਰਵਾਈ ਕਰ ਦੀ ਹੈ? ਹਾਂ, ਪੁਲਿਸ ਨੇ ਕਾਰਵਾਈ ਕਰ ਦੀ ਹੈ।